ਸਤਿ ਸ਼੍ਰੀ ਅਕਾਲ ਦੋਸਤੋ, ਮਾਝਾ ਮਾਲਵਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਡੋਲੇ ਵਾਲੇ ਸਤਨਾਮ ਖਤਰੇ ਦੀ ਜ਼ਿੰਦਗੀ ਤੇ ਚਾਨਣਾ ਪਾਵਾਂਗੇ ਤੇ ਪੂਰੀ ਜਾਣਕਾਰੀ ਲੈਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ, ਕਿਉਂਕਿ ਅਜਿਹੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹੀ ਰਵਾਂਗੇ ਤੇ ਸ਼ੁਰੂ ਕਰਦੇ ਹਾਂ, ਗੌਰ ਕਰਿਓ। ਦੋਸਤੋ, ਸਤਨਾਮ ਖਟੜੇ ਨੇ ਆਪਣੀ ਮਿਹਨਤ ਦੇ ਦਮ ਤੇ ਆਪਣਾ ਨਾਮ ਤੇ ਪਹਿਚਾਣ ਬਣਾਈ। ਪਰਿਵਾਰ ਚ ਸਾਰੇ ਕਬੱਡੀ ਦੇ ਸ਼ੌਕੀਨ ਹੋਣ ਕਰਕੇ ਸਤਨਾਮ ਵੀ ਬਚਪਨ ਚ ਹੀ ਕਬੱਡੀ ਖੇਡਦੇ ਸਨ ਤੇ ਕੈਨੇਡਾ ਦੇ ਟੂਰਨਾਮੈਂਟ ਵੀ ਲਾ ਕੇ ਆਏ ਸਨ। ਕਬੱਡੀ ਖੇਡਦਿਆਂ ਇੱਕ ਵਾਰ ਜੁਆਇੰਟ ਵਿੱਚ ਪ੍ਰੋਬਲਮ ਆ ਜਾਣ ਕਾਰਨ ਉਹਨਾਂ ਨੇ ਕਬੱਡੀ ਛੱਡ ਦਿੱਤੀ ਤੇ ਫਿਰ ਜਿਮ ਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਸ਼ੌਂਕ ਸੀ ਕਿ ਉਹਨਾਂ ਦਾ ਡੋਲਾ ਇੰਨਾ ਵੱਡਾ ਹੋਏ ਕਿ ਦੁਨੀਆ ਉਹਨਾਂ ਨੂੰ ਉਹਨਾਂ ਦੇ ਵੱਡੇ ਡੋਲੇ ਕਰਕੇ ਜਾਣੇ, ਪਰ ਉਹਨਾਂ ਦੇ ਘਰ ਦੇ ਆਰਥਿਕ ਹਾਲਾਤ ਕਮਜ਼ੋਰ ਸੀ। ਸਤਨਾਮ ਕੋਲ ਜਿਮ ਦੀ ਡਾਇਟ ਲਈ ਵੀ ਪੈਸੇ ਨਹੀਂ ਸੀ ਹੁੰਦੇ, ਪਰ ਕਹਿੰਦੇ ਨੇ ਕਿ ਜਿੱਥੇ ਚਾਹ ਹੋਵੇ ਉੱਥੇ ਰਾਹ ਖੁਦ ਬ ਖੁਦ ਬਣ ਜਾਂਦਾ ਹੈ। ਸਤਨਾਮ ਦੇ ਚਾਚਾ ਜੀ ਡਾਕਟਰ ਸੀ ਤੇ ਉਹਨਾਂ ਦੀ ਦੁਕਾਨ ਤੇ ਬੈਠ ਕੇ ਸਤਨਾਮ ਪੈਸੇ ਇਕੱਠੇ ਕਰਦਾ ਸੀ ਤੇ ਅੰਡੇ ਖਰੀਦਦਾ ਸੀ ਤੇ ਅੰਡੇ ਜਲਦੀ ਨਾ ਮੁੱਕਣ ਦੇ ਡਰ ਕਰਕੇ ਉਹ ਅੰਡਿਆਂ ਦੀ ਥਾਂ ਕਈ ਵਾਰ ਆਲੂ ਵੀ ਉਬਾਲ ਕੇ ਖਾ ਲੈਂਦਾ ਸੀ। ਦੋਸਤੋ, ਜੇ ਗੱਲ ਕਰੀਏ ਪਰਸਨਲ ਲਾਈਫ ਦੀ ਤਾਂ ਸਤਨਾਮ ਖਤਰੇ ਦਾ ਵਿਆਹ ਤਾਂ ਹੋਇਆ, ਪਰ ਵਿਆਹ ਮਗਰੋਂ ਕੋਈ ਬੱਚਾ ਨਾ ਹੋਣ ਕਰਕੇ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਡਿਵੋਰਸ ਦੇ ਦਿੱਤਾ ਤੇ ਉਹਨਾਂ ਤੇ ਇਲਜ਼ਾਮ ਲਗਾਇਆ ਕਿ ਉਹ ਟੀਕੇ ਦੇ ਡੱਬਿਆਂ ਦੀ ਵਰਤੋਂ ਕਰਕੇ ਆਪਣੀ ਬੋਡੀ ਬਣਾਉਂਦੇ ਨੇ ਤੇ ਇਸੇ ਕਰਕੇ ਹੀ ਉਹਨਾਂ ਦਾ ਬੱਚਾ ਨਾ ਹੋ ਸਕਿਆ। ਡਿਵੋਰਸ ਮਗਰੋਂ ਸਤਨਾਮ ਡਿਪਰੈਸ਼ਨ ਵਿੱਚ ਚਲੇ ਗਏ ਤੇ ਨਸ਼ੇ ਕਰਨ ਲੱਗ ਗਏ, ਪਰ ਫਿਰ ਕੁਝ ਮਹੀਨਿਆਂ ਬਾਅਦ ਉਹਨਾਂ ਦਾ ਧਿਆਨ ਉਹਨਾਂ ਦੀ ਬੋਡੀ ਤੇ ਗਿਆ ਤੇ ਫਿਰ ਉਹਨਾਂ ਨੇ ਜਿਮ ਲਾਉਣਾ ਸ਼ੁਰੂ ਕਰ ਦਿੱਤਾ ਤੇ ਜਿਮ ਜਾਣ ਮਗਰੋਂ ਉਹਨਾਂ ਦੇ ਨਸ਼ੇ ਦੀ ਆਦਤ ਹੌਲੀ ਹੌਲੀ ਛੁੱਟ ਗਈ। ਫਿਰ ਸਾਰਾ ਧਿਆਨ ਉਹਨਾਂ ਦਾ ਉਹਨਾਂ ਦੀ ਬੋਡੀ ਤੇ ਹੀ ਚਲਾ ਗਿਆ। ਉਹਨਾਂ ਨੂੰ ਇੱਕ ਵਾਰ ਇੱਕ ਫਿਲਮ ਲਈ ਵੀ ਆਫਰ ਆਈ ਸੀ, ਪਰ ਫਿਲਮ ਡਾਇਰੈਕਟਰ ਦਾ ਕਹਿਣਾ ਸੀ ਕਿ ਉਹਨਾਂ ਦਾ ਡੋਲਾ ਕੁਝ ਜ਼ਿਆਦਾ ਹੀ ਵੱਡਾ ਹੈ, ਜਿਸ ਕਰਕੇ ਉਹਨਾਂ ਦਾ ਸਰੀਰ ਅੱਗੇ ਕੁੜੀ ਬਹੁਤ ਛੋਟੀ ਲੱਗਦੀ ਹੈ ਤੇ ਇਸੇ ਕਰਕੇ ਉਹ ਡੋਲਾ ਥੋੜਾ ਜਿਹਾ ਛੋਟਾ ਕਰ ਲੈਣ। ਪਰ ਸਤਨਾਮ ਆਪਣੀ ਪਹਿਚਾਣ ਆਪਣੇ ਡੋਲੇ ਦੇ ਸਿਰ ਤੇ ਹੀ ਬਣਾਉਣਾ ਚਾਹੁੰਦੇ ਸੀ ਤੇ ਇਸ ਕਰਕੇ ਉਹ ਕਿਸੇ ਵੀ ਹਾਲਤ ਵਿੱਚ ਆਪਣਾ ਡੋਲਾ ਘਟਾਉਣ ਲਈ ਤਿਆਰ ਨਹੀਂ ਸਨ। ਜੇ ਗੱਲ ਕਰੀਏ ਸਤਨਾਮ ਖਤੜੇ ਦੀ ਖੁਰਾਕ ਦੀ, ਤਾਂ ਉਹਨਾਂ ਦੀ ਖੁਰਾਕ ਦਾ ਡੇਲੀ ਖਰਚਾ 2-3 ਹਜ਼ਾਰ ਦੇ ਕਰੀਬ ਹੈ। ਹਾਂਜੀ ਦੋਸਤੋ, ਸਤਨਾਮ ਖਤੜੇ ਦੇ ਮਹੀਨੇ ਦੀ ਖੁਰਾਕ ਦਾ ਖਰਚਾ 1 ਲੱਖ ਦੇ ਕਰੀਬ ਹੋ ਜਾਂਦਾ ਹੈ। ਸਤਨਾਮ ਖਤੜੇ ਦਾ ਕਹਿਣਾ ਹੈ ਕਿ ਬੋਡੀ ਬਣਾਉਣ ਲਈ ਡੱਬੇ ਜ਼ਰੂਰੀ ਤਾਂ ਹਨ, ਪਰ ਹਾਰਡਵਰਕ ਤੇ ਮਿਹਨਤ ਵੀ ਬਹੁਤ ਜ਼ਰੂਰੀ ਹੈ। ਜੇਕਰ ਸਿਰਫ ਡੱਬੇ ਦੇ ਟੀਕਿਆਂ ਦੇ ਸਿਰ ਤੇ ਹੀ ਬੋਡੀ ਬਣਾਈ ਜਾਂਦੀ ਤਾਂ ਅਮੀਰ ਘਰਾਂ ਦੇ ਬਹੁਤ ਸਾਰੇ ਬੱਚੇ ਬੋਡੀ ਬਿਲਡਰ ਹੁੰਦੇ, ਪਰ ਅਕਸਰ ਬੋਡੀ ਬਿਲਡਰ ਮਿਡਲ ਕਲਾਸ ਫੈਮਿਲੀ ਚੋਂ ਹੀ ਨਿਕਲਦੇ ਹਨ, ਕਿਉਂਕਿ ਮਿਡਲ ਕਲਾਸ ਫੈਮਿਲੀ ਦੇ ਮੁੰਡੇ ਹੀ ਮਿਹਨਤੀ ਹੁੰਦੇ ਹਨ। ਦੋਸਤੋ, ਇਹ ਸੀ ਸਤਨਾਮ ਖਤੜੇ ਦੀ ਜ਼ਿੰਦਗੀ ਉੱਤੇ ਇੱਕ ਝਾਤ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।